ਪਰ ਜਦ ਕੋਈ ਇਹ ਕਹਿ ਦਿੰਦਾ ਇਹ ਈਸ਼ਵਰ ਇਹ ਤੇਰੀ ਚੀਜ਼ ਕਬੂਲ ਨਹੀਂ। ਈਸ਼ਵਰ ਦਾ ਭਗਤ ਐਸਾ ਨਹੀਂ ਕਹਿ ਸਕਦਾ, ਨਹੀਂ ਕਹਿ ਸਕਦਾ। ਨਾਮਦੇਵ ਕਹਿੰਦੇ ਨੇ ਹੇ ਪ੍ਰਭੂ ਤੇਰੀ ਤਰਫੋਂ ਰਾਜ ਸਿੰਘਾਸਣ ਮਿਲਿਆ ਮੈਨੂੰ ਕਬੂਲ ਹੈ, ਪਰ ਤੇਰੀ ਤਰਫੋਂ ਭਿਖਾਰੀ ਬਣਾ ਆ ਗਿਆ ਮੈਨੂੰ ਕਬੂਲ ਹੈ। ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਮੇਰੇ ਸਾਰੇ ਦੋਸਤ ਭਰਾ ਵੀਰ ਖੈਰੀਅਤ ਨਾਲ ਹੋਣਗੇ। ਅੱਜ ਮੇਰੇ ਭਾਈ ਯਾਹੀਆ ਦੁਬਾਰਾ ਮੇਰੇ ਨਾਲ ਵੀਡੀਓ 'ਚ ਆਏ ਨੇ ਕਾਫੀ ਦਿਨਾਂ ਤੋਂ ਬਾਅਦ। ਹਾਂਜੀ, ਤੇ ਹੋਰ ਯਾਹੀਆ ਕੀ ਮਸਰੂਫੀਆਂ ਚੱਲ ਰਹੀਆਂ? ਮਸਰੂਫੀਆਂ ਤੇ ਇਹਨੇ ਬਸ ਜਵਾਬ ਹੈ। ਅੱਛਾ, ਤੇ ਹੁਣ ਆਪਾਂ ਮੁਹਰਮਾਂ ਦੀਆਂ ਛੁੱਟੀਆਂ ਹੋਈਆਂ ਸਾਡੇ ਇੱਧਰ, ਮੁਹਰਮਾਂ ਦੀਆਂ ਛੁੱਟੀਆਂ ਹੁੰਦੀਆਂ। ਐਲੇ ਸ਼ੀਆ ਲੋਕ ਜਿਹੜੇ ਨੇ ਉਹ ਮਾਤਮ ਕਰਦੇ ਨੇ ਅਤੇ 3-4 ਛੁੱਟੀਆਂ ਹੁੰਦੀਆਂ। ਮੇਰੇ ਭਾਈ ਸਾਡੇ ਨਾਲ ਜੁੜੇ ਨੇ, ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਆਈ ਆਪਾਂ ਬਹੁਤ ਪਿਆਰੀ ਕਥਾ ਸੁਣਨ ਲੱਗੇ ਹਾਂ। ਕਥਾ ਦਾ ਟਾਈਟਲ ਹੈ ਕਿ ਸੁੱਖ ਅਤੇ ਦੁੱਖ ਦੋਵੇਂ ਰੱਬ ਦੀ ਤਰਫੋਂ ਹੁੰਦੇ ਨੇ। ਫੁੱਲ ਐਚ ਡੀ ਕਥਾ ਦੋਸਤੋ, ਅਤੇ ਬੜੀ ਮੁਸ਼ਕਿਲ ਨਾਲ ਲੱਭ ਕੇ ਲਿਆਇਆ, ਸਾਡੇ ਨਾਲ ਜੁੜੇ ਰਿਹਾ। ਜੀ ਗੋਲ ਗੋਲ ਫਲ ਅਤੇ ਦਰਖਤ ਸਾਰਾ ਲੱਦਿਆ ਹੋਇਆ ਫਲ ਤੋੜਿਆ ਬਾਬਰ ਨੇ ਆਪ ਹੱਥ ਪਸਾਰ ਕੇ। ਨਾਲ ਜਿਹੜਾ ਗੁਲਾਮ ਸੀ ਨਾ ਉਹਨੂੰ ਕੱਟ ਕੇ ਤੂੰ ਚੱਕ ਕੇ ਦੇਖ ਕਿਹੋ ਜਿਹਾ ਦਾ ਹੈ, ਮਤਲਬ ਇੰਨਾ ਸੀ ਕਿਧਰੇ ਕੌੜਾ ਹੋਵੇ ਅਤੇ ਕਿਧਰੇ ਮੇਰਾ ਮੂੰਹ ਕੌੜਾ ਨਾ ਹੋ ਜਾਏ, ਫਿੱਕਾ ਹੋਵੇ ਅਤੇ ਐਵੇਂ ਜ਼ਬਾਨ ਖਰਾਬ ਨਾ ਹੋ ਜਾਏ, ਮਿੱਠਾ ਹੈ ਤਾਂ ਹੀ ਖਾਵਾਂਗਾ। ਦੇਖ ਗੁਲਾਮ ਨੇ ਉਹ ਫਲ ਕੱਟਿਆ, ਫਾੜੀ ਖਾਧੀ, ਬੜਾ ਸਵਾਦੀ ਹੈ, ਬੜਾ ਰਸਦਾਇਕ ਹੈ। ਅੱਛਾ, ਫਾੜੀ ਹੋਰ ਕੱਟ ਮੈਨੂੰ ਦੇ। ਉਹਨੇ ਦੂਜੀ ਫਾੜੀ ਕੱਟੀ ਅਤੇ ਆਪ ਖਾ ਗਿਆ, ਗੁਲਾਮ ਹੀ ਮੂੰਹ 'ਚ ਪਾ ਗਿਆ। ਬਾਬਰ ਕਹਿੰਦੇ ਤੈਨੂੰ ਮੈਂ ਕਿਹਾ ਸੀ ਮੈਨੂੰ ਦੇ, ਤੂੰ ਆਪੇ ਮੂੰਹ 'ਚ ਪਾ ਗਿਆ, ਕੱਟ ਫਾੜੀ ਹੁਣ ਹੋਰ ਮੈਨੂੰ ਦੇ। ਉਹਨੇ ਤੀਜੀ ਫਾੜੀ ਕੱਟੀ ਅਤੇ ਆਪਣੇ ਮੂੰਹ 'ਚ। ਬਾਬਰ ਹੁਜ਼ੈ ਗੁਸੈਲ ਸੁਭਾਅ ਦਾ ਮਨੁੱਖ ਕਹਿੰਦਾ ਇਸ ਤਰ੍ਹਾਂ ਦੀ ਗੁਸਤਾਖੀ ਕਰਦਿਆਂ ਮੈਂ ਤੈਨੂੰ ਨਹੀਂ ਦੇਖਿਆ ਸੀ ਕਦੇ, ਜਿਹੜੀ ਅੱਜ ਤੂੰ ਕਰਦਾ ਪਿਆ। ਅਤੇ ਤੈਨੂੰ ਪਤਾ ਹੈ ਮੈਨੂੰ ਗੁਸਤਾਖ ਮਨੁੱਖ ਨਹੀਂ ਪਸੰਦ, ਤੂੰ ਫਾੜੀ ਮੈਨੂੰ ਕਿਉਂ ਨਹੀਂ ਦਿੰਦਾ? ਫਾੜੀ ਉਹ ਚੌਥੀ ਵੀ ਕੱਟ ਬੈਠਾ ਸੀ। ਬਾਬਰ ਨੇ ਹੱਥੋਂ ਖੋਲ੍ਹੇ ਡਾਂਟਦੇ ਹੋਇਆ, ਜਿਉਂ ਫਾੜੀ ਮੂੰਹ 'ਚ ਪਾਈ ਕੌੜੀ ਕਸੈਲੀ ਪਰੇ ਸੁੱਟੀ। ਕਹਿਣ ਲੱਗਾ ਤੂੰ ਤਾਂ ਕਹਿੰਦਾ ਸੀ ਬੜਾ ਸਵਾਦੀ, ਬੜਾ ਰਸਦਾਇਕ, ਬੜਾ ਮਿੱਠਾ, ਇਹ ਤੂੰ ਕਿਉਂ ਆਖਿਆ? ਪਤਾ ਗੁਲਾਮ ਨੇ ਕੀ ਆਖਿਆ? ਬਾਦਸ਼ਾਹ ਸਲਾਮਤ ਤੁਹਾਡੇ ਹੱਥੋਂ ਮੈਨੂੰ ਅੱਜ ਤੱਕ ਬੜੇ ਮਿੱਠੇ ਫਲ ਮਿਲੇ ਨੇ, ਇਹ ਵੀ ਮੈਨੂੰ ਤੁਸੀਂ ਦਿੱਤਾ ਸੀ ਵੀ ਚੱਖ ਕੇ ਵੇਖ, ਮੇਰੀ ਹਿੰਮਤ ਨਹੀਂ ਪਈ, ਜਿਹੜਾ ਫਲ ਤੁਹਾਡੇ ਹੱਥੋਂ ਮੈਨੂੰ ਮਿਲਿਆ ਅਤੇ ਮੈਂ ਆਖਾਂ ਕੌੜਾ, ਮੇਰਾ ਦਿਲ ਨਹੀਂ ਮੰਨਿਆ। ਬਾਦਸ਼ਾਹ ਸਲਾਮਤ ਮੈਂ ਇਸ ਵਾਸਤੇ ਆਖਿਆ
ਸਵਾਦੀ ਹੈ, ਰਸਦਾਇਕ ਹੈ। ਤੇਰੇ ਹੱਥ ਦੀ ਮਿਲੀ ਹੋਈ ਚੀਜ਼ ਨੂੰ ਮੈਂ ਕੌੜਾ ਕਿਸ ਤਰ੍ਹਾਂ ਕਹਿ ਦਿਆਂ, ਬੇਸਵਾਦਾ ਕਿਸ ਤਰ੍ਹਾਂ ਕਹਿ ਦਿਆਂ, ਕਸੈਲਾ ਕਿਸ ਤਰ੍ਹਾਂ ਕਹਿ ਦਿਆਂ। ਬਾਬਰ ਦਾ ਗੁੱਸਾ ਠੰਡਾ ਹੋਇਆ, ਨਹੀਂ ਤੇ ਹੋ ਸਕਦਾ ਹੈ ਚੁੱਪ ਕਰ ਗਿਆ। ਜੋ ਕੁਛ ਵੀ ਆਉਂਦਾ ਹੈ, ਸੁੱਖ ਆਉਂਦਾ ਹੈ, ਦੁੱਖ ਆਉਂਦਾ ਹੈ, ਆਉਂਦਾ ਤਾਂ ਪਰਮਾਤਮਾ ਤੋਂ ਹੈ ਨਾ, ਈਸ਼ਵਰ ਤੋਂ ਹੋਰ ਕਿੱਥੋਂ ਆਉਂਦਾ ਹੈ। ਪਰ ਜਦ ਕੋਈ ਇਹ ਕਹਿ ਦਿੰਦਾ ਹੈ ਇਹ ਈਸ਼ਵਰ ਇਹ ਤੇਰੀ ਚੀਜ਼ ਕਬੂਲ ਨਹੀਂ, ਈਸ਼ਵਰ ਦਾ ਭਗਤ ਐਸਾ ਨਹੀਂ ਕਹਿ ਸਕਦਾ, ਨਹੀਂ ਕਹਿ ਸਕਦਾ। ਨਾਮਦੇਵ ਕਹਿੰਦੇ ਨੇ ਹੇ ਪ੍ਰਭੂ ਤੇਰੀ ਤਰਫੋਂ ਰਾਜ ਸਿੰਘਾਸਣ ਮਿਲਿਆ ਮੈਨੂੰ ਕਬੂਲ ਹੈ, ਪਰ ਤੇਰੀ ਤਰਫੋਂ ਭਿਖਾਰੀ ਬਣਾ ਆ ਗਿਆ ਮੈਨੂੰ ਕਬੂਲ ਹੈ। ਜੇ ਰਾਜ ਦੇ ਤਾਂ ਕਮਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਏ, ਸਾਡਾ ਕੀ ਘਟ ਜਾਣਾ, ਤੇਥੋਂ ਆਇਆ ਕਬੂਲ ਹੈ, ਜਨਮ ਆਇਆ ਤੇਥੋਂ ਕਬੂਲ ਹੈ, ਮਰਨ ਆਇਆ ਤੇਥੋਂ ਕਬੂਲ ਹੈ, ਨਿਯਮ ਤੇ ਤੇਰਾ, ਮਰਿਆਦਾ ਤੇ ਤੇਰੀ, ਜਵਾਨੀ ਆਈ ਹੈ ਤੇਥੋਂ ਸਾਨੂੰ ਕਬੂਲ ਹੈ, ਬੁਢੇਪਾ ਆਇਆ ਕਬੂਲ ਹੈ। ਇਹ ਭਗਤ ਦੇ ਲਕਸ਼ਣ ਹੈ, ਜਾਂ ਤੇ ਦੋਵੇਂ ਕਬੂਲ, ਜਾਂ ਕਹਿ ਦੇ ਭਗਤ ਹੇ ਪ੍ਰਭੂ ਇਹ ਦੋਵੇਂ ਤੂੰ ਆਪਣੇ ਕੋਲ ਰੱਖ, ਤੂੰ ਹੀ ਸਾਨੂੰ ਮਿਲ, ਜੋ ਕੁਛ ਦੇਣਾ ਹੈ ਇਹ ਤੇ ਇੱਕ ਪਾਸੇ ਕਰ, ਤੂੰ ਹੀ ਸਾਨੂੰ ਮਿਲ। ਕਬੀਰ ਦਾ ਇਹ ਢੰਗ, ਹੇ ਪ੍ਰਭੂ ਤੂੰ ਹੀ ਕਾਫੀ ਹੈ, ਜੋ ਕੁਝ ਤੂੰ ਦੇਣਾ ਇੱਕ ਪਾਸੇ ਰੱਖ ਦੇ, ਤੂੰ ਹੀ ਸਾਨੂੰ ਮਿਲ। ਤੇ ਨਾਮਦੇਵ ਦਾ ਢੰਗ ਹੈ, ਪ੍ਰਭੂ ਤੂੰ ਜੋ ਕੁਛ ਦੇਣਾ ਇਹ ਪਾ ਦੇ ਸਾਡੀ ਝੋਲੀ, ਸਾਨੂੰ ਕਬੂਲ ਹੈ, ਤੂੰ ਪਿਆਰਾ ਲੱਗਦਾ ਤੇਰੀ ਦੇਣ ਵੀ ਪਿਆਰੀ ਲੱਗਦੀ, ਤੂੰ ਮਿੱਠਾ ਲੱਗਦਾ ਤੇਰੀ ਦੇਣ ਵੀ ਮਿੱਠੀ ਲੱਗਦੀ, ਤੂੰ ਮਹਾਨ ਹੈ ਤੇ ਤੇਰੀ ਦੇਣ ਨੂੰ ਕਿਸ ਤਰ੍ਹਾਂ ਕਹਿ ਦੇ, ਮੈਂ ਮਾਮੂਲੀ ਹੈ ਤੇ ਤੁੱਛ ਹੈ। ਉਮੀਦ ਇਹ ਗੱਲ ਪਕੜਦੇ ਚਾਹੀ, ਪੰਜ ਦਸੀਕ ਧਾਰਮਿਕ ਕਹਾਣੀਆਂ ਦੀ ਕਿਤਾਬ ਹੈ, ਪੁਰਾਣਕ ਜ਼ਮਾਨੇ 'ਚ ਲਿਖੀ ਗਈ ਹੈ, ਉਹ ਸਿਰਫ ਸਾਰੀਆਂ ਦੀਆਂ ਸਾਰੀਆਂ ਧਾਰਮਿਕ ਕਹਾਣੀਆਂ ਨੇ, ਮਿਥਿਹਾਸ ਦੇ ਨਾਲ ਮਨੁੱਖ ਨੂੰ ਸਮਝਾਇਆ ਗਿਆ। ਉਹਦੇ 'ਚ ਇੱਕ ਕਹਾਣੀ, ਨਵ ਵਿਆਹਤਾ ਜੋੜਾ, ਦੁਲਹਾ ਤੇ ਦੁਲਹਨ, ਲਾੜਾ ਤੇ ਲਾੜੀ, ਵਿਆਹ ਤੋਂ ਬਾਅਦ ਦਰਿਆ 'ਤੇ ਸੈਰ ਕਰਨ ਗਏ ਨੇ, ਇੱਕ ਬੇੜੀ ਕਿਰਾਏ 'ਤੇ ਲਈ ਹੈ ਅਤੇ ਬੇੜੀ 'ਚ ਬੈਠ ਗਏ ਨੇ, ਚੱਪੂ ਚਲਾ ਰਿਹਾ ਲਾੜਾ, ਕੋਲ ਬੈਠੀ ਹੈ ਪਤਨੀ ਲਾੜੀ, ਚੱਪੂ ਚਲਾਉਂਦਿਆਂ ਚਲਾਉਂਦਿਆਂ ਦਰਿਆ ਦੇ ਵਿਚਕਾਰ ਚਲੇ ਗਏ, ਗੱਲਾਂ ਬਾਤਾਂ ਕਰਦਿਆਂ। ਇਤਨੇ 'ਚ ਦਰਿਆ ਦੇ 'ਚ ਅਚਾਨਕ ਤੂਫਾਨ ਆ ਗਿਆ, ਹਵਾ ਆ ਗਿਆ ਅਤੇ ਜ਼ੋਰ ਦੀ ਹਵਾ, ਕਿਸ਼ਤੀ ਡੋਲਣ ਲੱਗ ਪਈ, ਲਾੜੀ ਘਬਰਾ ਗਈ, ਭੈਭੀਤ ਹੋ ਗਈ, ਉਹਨੂੰ ਤਾਂ ਦਿਸ ਪਿਆ ਡੁੱਬੇ ਤੇ ਡੁੱਬੇ, ਪਾਣੀ ਹੜ੍ਹ 'ਤੇ ਆ ਗਿਆ, ਉੱਚੀਆਂ ਉੱਚੀਆਂ ਲਹਿਰਾਂ,
ਹਵਾ ਜ਼ੋਰ ਦੀ ਚੱਲਣ ਲੱਗ ਪਈ ਹੈ। ਹੁਣ ਇੱਕ ਦਰਿਆ ਦੇ ਝਾੜ, ਇੱਕ ਜ਼ੋਰ ਦੀ ਹਵਾ, ਕਿਵੇਂ ਬਚਾਂਗੇ? ਡਰਦੀ ਹੋਈ ਕਹਿ ਰਹੀ ਹੈ ਆਪਣੇ ਪਤੀ ਨੂੰ, ਲਾੜੇ ਨੂੰ, ਕਿਵੇਂ ਬਚਾਂਗੇ ਇਸ ਤੂਫਾਨ ਤੋਂ? ਇੰਨੀ ਬੇੜੀ ਡੋਲ ਰਹੀ ਹੈ, ਭੈਭੀਤ ਹੋ ਗਈ, ਲਾੜਾ ਹੱਸ ਪਿਆ। ਲਾੜੀ ਕਹਿੰਦੀ ਕੋਈ ਹੱਸਣ ਦਾ ਵੇਲਾ? ਜ਼ਿੰਦਗੀ ਮੌਤ ਦੇ ਮੂੰਹ 'ਚ ਪਈ ਹੋਈ ਹੈ, ਬਿੱਲੀ ਡੋਲ ਰਹੀ ਹੈ, ਫਸ ਗਏ ਹਾਂ। ਕਹਿੰਦੇ ਨੇ ਲਾੜੇ ਨੇ ਜੋ ਅਜੇ ਕਿਰਪਾਨ ਪਹਿਨੀ ਹੋਈ ਸੀ, ਭਾਰਤ ਵਿੱਚ ਲਾੜਾ ਕਿਰਪਾਨ ਪਹਿਨਦਾ, ਉਹਨੇ ਕੱਢ ਕੇ ਲਾੜੀ ਦੀ ਗਰਦਨ 'ਤੇ ਰੱਖ ਦਿੱਤੀ। ਉਹ ਹੱਸਣ ਲੱਗ ਪਈ ਜ਼ੋਰ ਦੀ। ਲਾੜਾ ਕਹਿੰਦਾ ਹੈ ਤੇਜ਼ ਧਾਰ ਕਿਰਪਾਨ ਮੈਂ ਤੇਰੀ ਗਰਦਨ 'ਤੇ ਰੱਖੀ ਹੈ, ਤੂੰ ਹੱਸਦੀ ਹੈ? ਕਹਿੰਦੀ ਹੱਸਿਆ ਨਾ, ਕਿਰਪਾਨ ਤੇਰੇ ਹੱਥਾਂ 'ਚ ਹੈ ਨਾ, ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ, ਤੇਰੇ ਹੱਥਾਂ 'ਚ ਜੋ ਕੁਛ ਵੀ ਮੈਨੂੰ ਚੰਗਾ ਲੱਗਦਾ, ਚੰਗਾ ਲੱਗਦਾ, ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ, ਤੇਰੇ ਹੱਥਾਂ 'ਚ ਜੋ ਕੁਛ ਵੀ ਹੈ ਮੈਨੂੰ ਪਿਆਰਾ, ਭਾਵੇਂ ਖੰਜਰ। ਤੂੰ ਕਿਹਾ ਮੈਨੂੰ, ਮੈਂ ਹੱਸਿਆ ਕਿਉਂ ਹਾਂ? ਇਹ ਤੂਫਾਨ ਪਰਮਾਤਮਾ ਦੇ ਹੱਥ 'ਚ ਹੈ, ਇਹ ਹੜ੍ਹ ਪਰਮਾਤਮਾ ਦੇ ਹੱਥ 'ਚ ਹੈ, ਮੈਨੂੰ ਪਰਮਾਤਮਾ ਪਿਆਰਾ ਲੱਗਦਾ, ਇਹ ਤੂਫਾਨ ਵੀ ਪਿਆਰਾ ਹੈ, ਇਹ ਤੂਫਾਨ ਵੀ ਪਿਆਰਾ। ਬਾਬੇ ਫਰੀਦ ਦਾ ਇੱਕ ਸਲੋਕ ਤੁਹਾਨੂੰ ਸੁਣਾਵਾਂ। ਬਾਬਾ ਫਰੀਦ ਪਾਕਪਟਨ ਦੇ ਵਾਸੀ ਸਨ, ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨਹੀਂ। ਦਾਸ ਦੇ ਪਿੱਛੇ ਉਸੇ ਇਲਾਕੇ 'ਚੋਂ ਆਇਆ। ਦਰਿਆ ਸਿੰਧ ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕਪਟਨ। ਹੁਣ ਤਾਂ ਉੱਥੇ ਪਾਕਿਸਤਾਨ ਗੌਰਮੈਂਟ ਨੇ 4 ਕਰੋੜ ਰੁਪਇਆ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ, ਬਹੁਤ ਵੱਡਾ, ਬੜੀ ਵੱਡੀ ਦਰਗਾਹ ਬਣਾਈ ਹੈ। ਉਦੋਂ ਛੋਟੀ ਸੀ। ਬਾਬਾ ਫਰੀਦ ਪਾਕਪਟਨ ਰਹਿੰਦੇ ਸਨ। ਪਾਕਪਟਨ ਜ਼ਿਲ੍ਹਾ ਮੁਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ, ਦਰਿਆ ਸਿੰਧ ਕੋਲ ਵਗਦਾ ਸੀ। ਇੱਕ ਦਿਨ ਦਰਿਆ ਸਿੰਧ ਬੜਾ ਹੜ੍ਹ 'ਤੇ ਆਇਆ। ਸ਼ਾਇਦ ਆਪ ਨੂੰ ਪਤਾ ਹੋਵੇ, ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦਰਿਆ ਸਿੰਧ ਸੀ। ਪੰਜਾਬ ਦੇ 5 ਦਰਿਆ ਉਹਦੇ 'ਚ ਮਿਲਦੇ ਨੇ। ਫਿਰ ਫਰੰਟੀਅਰ ਦੇ 2 ਦਰਿਆ ਗੰਬੀਲਾ ਅਤੇ ਕੁਰਮ ਉਸੇ ਵਿੱਚ ਮਿਲਦੇ ਨੇ। ਇੱਕ ਕਾਬਲ ਦਾ ਦਰਿਆ ਹੈ, ਉਹ ਵੀ ਉਸਦੇ 'ਚ ਆ ਕੇ ਮਿਲਦਾ ਹੈ। ਬਹੁਤ ਸਾਰੇ ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ 'ਚ ਲੀਨ ਆਉਂਦਾ ਹੈ। ਬਹੁਤ ਵੱਡਾ ਦਰਿਆ ਹੈ, ਦੇਸ਼ ਦੀ ਵੰਡ ਦੇ ਨਾਲ ਉਹ ਦਰਿਆ ਉੱਧਰ ਚਲਾ ਗਿਆ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਹੜ੍ਹ 'ਤੇ ਆਇਆ ਦਰਿਆ ਅਤੇ ਉਹਨੇ ਢਾਹ ਲਾਉਣੀ ਸ਼ੁਰੂ ਕੀਤੀ ਪਿੰਡ ਨੂੰ। 1-2 ਮਕਾਨ ਵੀ ਢਹਿ ਗਏ। ਸਾਰੇ ਲੋਕ ਭੱਜੇ ਹੋਏ ਆਏ ਬਾਬੇ ਫਰੀਦ ਕੋਲ, ਉਹ ਤੁਸੀਂ ਖੁਦਾ ਵਾਲੇ ਹੋ, ਤੁਸੀਂ ਸਾਈਂ ਲੋਕ ਹੋ, ਕੋਈ ਖੁਦਾ ਨੂੰ ਦੁਆ ਕਰੋ, ਇਹ ਜਿਹੜੀ ਢਾਹ ਲੱਗੀ ਹੋਈ ਹੈ ਇਹ ਤਾਂ ਸਾਡਾ ਪਿੰਡ ਤਬਾਹ ਹੋ ਜਾਏਗਾ, ਕਿਤਨੀਆਂ ਖੇਤੀਆਂ ਨਾਸ ਹੋ ਗਈਆਂ,
ਕਿਤਨੀ ਫਸਲ ਤਬਾਹ ਹੋ ਗਈ ਅਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਹੈ। ਬਾਬਾ ਫਰੀਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ 'ਤੇ ਆਏ ਔਰ ਇਹ ਗਾਥਾ ਉਹਨਾਂ ਦੇ ਇੱਕ ਸਲੋਕ ਵਿੱਚ ਝਲਕਦੀ ਹੈ। ਫਰੀਦਾ ਕੰਧੀ ਵੈਣ ਨਾ ਢਾਏ ਤੋ ਵੀ ਲੇਖਾ ਦੇਵਣਾ ਐ ਦਰਿਆ ਟਾ ਨਾ ਲਾ, ਲੇਖਾ ਤੂੰ ਵੀ ਦੇਵੇਂਗਾ। ਡੋਬਨਾ ਪਿੰਡ ਨੂੰ, ਲੇਖਾ ਤੂੰ ਵੀ ਦੇਵੇਂਗਾ। ਇਸ ਵਾਸਤੇ ਖਾਮੋਸ਼ ਹੋ ਜਾ, ਕੰਧੀ ਵੈਣ ਨਾ ਢਾਏ ਤੋ ਵੀ ਲੇਖਾ ਦੇਵਣਾ। ਇਤਨਾ ਕਹਿਣਾ ਸੀ, ਪਹਿਲੇ ਨਾਲੋਂ ਵੀ ਜ਼ਿਆਦਾ ਹੜ ਆ ਗਿਆ, ਤਿੰਨ ਚਾਰ ਮਕਾਨ 'ਤੇ ਇਕਦਮ ਡੈਰੀ ਡੈਰੀ ਹੋ ਗਏ। ਸਾਰਿਆਂ ਨੇ ਕਿਹਾ, ਬਾਬਾ ਜੀ ਤੁਹਾਡੇ ਕਹਿਣੇ ਦਾ ਤਾਂ ਉਲਟਾ ਹੀ ਅਸਰ ਹੋਇਆ ਹੈ। ਫਰੀਦ ਕਹਿਣ ਲੱਗੇ, ਸਾਰੇ ਸਜਦਾ ਕਰੋ, ਸਾਰੇ ਹੁਣ ਦੁਆ ਕਰੋ। ਇਹ ਅਸਲ ਗੱਲ ਇਹ ਹੈ ਜੋ ਮੇਰੀ ਸਮਝ 'ਚ ਆਈ ਹੈ, ਜਿੱਧਰ ਰੱਬ ਰਜਾਏ ਵੈਣ ਤੇ ਦਾਉਂ ਗਾਉਂ ਕਰੇ। ਇਹ ਸਲੋਕ ਇਹ ਤੇ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਪਿਆ, ਅਤੇ ਜੇ ਹੁਣ ਰੱਬ ਨੇ ਹੀ ਢਾਹ ਲਾਈ ਹੋਈ ਹੈ, ਕੋਈ ਗੱਲ ਨਹੀਂ, ਮੱਥਾ ਟੇਕੋ, ਰੱਬ ਪ੍ਰਵਾਨ ਕਬੂਲ। ਸਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ। ਫਰੀਦਾ ਕੰਧੀ ਵੈਣ ਨਾ ਢਾਏ ਤੋ ਵੀ ਲੇਖਾ ਦੇਵਣਾ, ਜਿੱਧਰ ਰੱਬ ਰਜਾਏ ਵਹਿਣ ਤੇ ਦਾਉਂ ਗਾਉਂ ਕਰੇ। ਇਹ ਤੇ ਰੱਬ ਦੀ ਰਜ਼ਾ ਵਿੱਚ ਚੱਲ ਰਿਹਾ, ਜਿੱਧਰ ਪਰਮਾਤਮਾ ਦਾ ਹੁਕਮ ਹੈ ਚੱਲ ਰਿਹਾ। ਸਜਦਾ ਕਰੋ, ਸਾਰੇ ਦੁਆ ਕਰੋ। ਜਦ ਸਾਰਿਆਂ ਨੇ ਮੱਥਾ ਟੇਕਿਆ ਨਾ, ਕਹਿੰਦੇ ਦਰਿਆ ਪਿੱਛੇ ਹਟਣਾ ਸ਼ੁਰੂ ਹੋ ਗਿਆ, ਰਜ਼ਾ ਨੂੰ ਕਬੂਲ ਕੀਤਾ, ਪਾਕ ਪਟਨ ਕਸਬਾ ਬਚ ਗਿਆ। ਉਦੋਂ ਜਿਸਨੂੰ ਪਰਮਾਤਮਾ ਨਾਲ ਪਿਆਰ ਹੋ ਗਏ, ਤਾਂ ਪਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਹੈ, ਪਰ ਪਰਮਾਤਮਾ ਤੋਂ ਹੀ ਮਰਨਾ ਹੁੰਦਾ ਹੈ ਉਹ ਵੀ ਉਹਨੂੰ ਪਿਆਰਾ ਲੱਗਦਾ ਹੈ। ਜਵਾਨੀ ਵੀ ਕਬੂਲ, ਬੁਢੇਪਾ ਵੀ ਕਬੂਲ, ਇੱਜ਼ਤ ਵੀ ਕਬੂਲ, ਬੇਇੱਜ਼ਤੀ ਵੀ ਕਬੂਲ, ਉਹਨੂੰ ਦੋਵੇਂ ਕਬੂਲ ਹੈ। ਫੁੱਲ ਖਿਲਤਾ ਹੈ ਮੁਰਝਾਨੇ ਕਾ ਤਖੀਅਲ ਲੇਕਰ, ਜਿਸੇ ਹਸਤਾ ਹੁਆ ਪਾਓਗੇ ਵੋ ਪਰੇਸ਼ਾਨ ਹੋਗਾ। ਫੁੱਲ ਖਿੜਦੇ ਨੇ, ਮੁਰਝਾਉਂਦੇ ਨੇ, ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ। ਸੰਤ ਨੂੰ, ਪੂਰਨ ਪੁਰਖ ਨੂੰ ਇਹ ਦੂਜਾ ਲੱਛਣ ਹੈ ਕਿ ਉਹਨੂੰ ਇਹ ਦੋਵੇਂ ਕਬੂਲ ਹੁੰਦੇ। ਕਿਉਂ? ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ। ਇਹ ਦੂਜਾ ਲੱਛਣ ਹੈ, ਸਤਿਗੁਰੂ ਕਹਿੰਦੇ ਨੇ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣ। ਤੀਸਰਾ ਲਕਸ਼ਣ, ਦਿਆਲੰ ਸਰਬੱਤਰ ਜੀ ਪੰਚ ਦੋਖ ਬਿਵਰਜਤੇ, ਉਹਦੀ ਦਇਆ ਸਾਰਿਆਂ ਜੀਵਾਂ 'ਤੇ ਹੁੰਦੀ, ਇਹ ਨਹੀਂ ਕਿਸੇ ਦੀ ਦਇਆ ਕਿਸੇ 'ਤੇ ਨਹੀਂ। ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ, ਹਿੰਦੂ ਨੂੰ ਚਾਨਣਾ ਮਿਲਦਾ, ਮੁਸਲਿਮ ਨੂੰ ਚਾਨਣਾ ਮਿਲਦਾ, ਈਸਾਈ ਨੂੰ ਚਾਨਣਾ ਮਿਲਦਾ, ਸਿੱਖ ਨੂੰ ਮਿਲਦਾ, ਜੈਨ ਬੌਧ ਨੂੰ ਮਿਲਦਾ, ਯਹੂਦੀ ਪਾਰਸੀ ਨੂੰ ਮਿਲਦਾ, ਕੋਈ ਸੂਰਜ ਵਿਤਕਰਾ ਕਰਦਾ? ਸੂਰਜ ਸਾਰਿਆਂ ਨੂੰ ਹੀ ਚਾਨਣਾ ਦਿੰਦਾ ਹੈ। ਜਿਹੜਾ ਉਸ ਮਹਾਂ ਸੂਰਜ ਦੇ ਨਾਲ ਜੁੜ ਜਾਂਦਾ ਹੈ, ਉਹਦੀ ਦਇਆ ਸਾਰਿਆਂ 'ਤੇ ਹੁੰਦੀ ਹੈ, ਵਿਤਕਰਾ ਨਹੀਂ ਆਉਂਦਾ।
ਜੋ ਵਿਤਕਰਾ ਕਰਨ ਵਾਲਾ ਹੋਵੇਗਾ, ਚਾਹੇ ਸਿੱਖ ਘਰਾਣੇ 'ਚ ਹੈ, ਚਾਹੇ ਹਿੰਦੂ ਘਰਾਣੇ 'ਚ ਹੈ, ਚਾਹੇ ਮੁਸਲਿਮ ਘਰਾਣੇ 'ਚ, ਉਹ ਕੁਛ ਵੀ ਹੋਵੇਗਾ, ਮੁਸਲਮਾਨ ਹੋਵੇਗਾ, ਸਿੱਖ ਹੋਵੇਗਾ, ਭਗਤ ਨਹੀਂ ਹੈ, ਸੰਤ ਨਹੀਂ ਹੈ, ਪੂਰਨ ਪੁਰਖ ਨਹੀਂ ਹੈ। ਪੂਰਨ ਪੁਰਖ ਦੇ 'ਚ ਵਿਤਕਰਾ ਨਹੀਂ ਆਉਂਦਾ। ਪੂਰਨ ਪੁਰਖ ਦੀ ਦਇਆ ਸਾਰਿਆਂ 'ਤੇ ਆਉਂਦੀ ਹੈ, ਉਹ ਸਮਦ੍ਰਿਸ਼ਟ ਹੁੰਦਾ ਹੈ, ਸਾਰੇ ਉਹਦੇ ਲਈ ਇੱਕ ਸਮਾਨ ਹੁੰਦੇ ਨੇ। ਦਇਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਯਾਇਆ, ਇਹ ਆਪਾਂ ਕਥਾ ਸੁਣੀ ਪੂਰੀ ਅਤੇ ਮੈਨੂੰ ਕੁਰਾਨੇ ਪਾਕ ਦੀ ਇੱਕ ਆਇਤ ਯਾਦ ਆ ਗਈ ਕਿ ਇਹ ਦੁਨੀਆਂ ਦੀ ਜ਼ਿੰਦਗੀ ਖੇਡ ਤਮਾਸ਼ਾ। ਖੇਡ ਤਮਾਸ਼ਾ। ਅਤੇ ਯਾਇਆ, ਤੈਨੂੰ ਇਹ ਵੀ ਪਤਾ ਹੋਏਗਾ ਕਿ ਖੇਡ ਤਮਾਸ਼ੇ ਦੇ ਵਿੱਚ ਸੁੱਖ ਵੀ ਮਿਲਦਾ, ਦੁੱਖ ਵੀ ਮਿਲਦਾ, ਦੁੱਖ ਵੀ ਮਿਲਦਾ, ਯਾਨੀ ਕਿ ਅਗਰ ਹਾਰ ਜੋ ਵੀ ਮਿਲਦੀ, ਗਮ ਵੀ ਮਿਲਦਾ। ਹਾਂਜੀ। ਅਤੇ ਕਹਿੰਦੇ ਨੇ, ਇੱਕ ਕਿਤਾਬ 'ਚ ਮੈਂ ਪੜ੍ਹਦਾ ਪਿਆ ਸੀ, ਕਹਿੰਦੇ ਨੇ ਕਿ ਜਲਦਬਾਜ਼ ਖਿਡਾਰੀ ਜਿਹੜਾ ਨਾ, ਉਹ ਰੱਬ ਦੀ ਹਕਮਤ ਨੂੰ ਨਹੀਂ ਜਾਣ ਸਕਦਾ, ਨਹੀਂ ਜਾਣ ਸਕਦਾ, ਕਿਉਂਕਿ ਉਹ ਜਲਦਬਾਜ਼ ਹੁੰਦਾ, ਉਹ ਜਲਦੀ ਦੇ ਵਿੱਚ ਆਪਣੀ ਖੇਡ ਖਤਮ ਕਰਨਾ ਚਾਹੁੰਦਾ, ਲੇਕਿਨ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਇੱਥੇ ਜਿਹੜਾ ਦੁੱਖ ਆ ਰਿਹਾ ਉਹ ਰੱਬ ਦੀ ਹਕਮਤ ਹੈ। ਹਕਮਤ ਹੈ, ਉਹ ਮੇਰੇ ਵਾਸਤੇ ਕੋਈ ਇੱਕ ਚੈਲੰਜ ਹੈ, ਜਾਂ ਮੈਂ ਉਹਨੂੰ ਅਗਰ ਬਰਦਾਸ਼ਤ ਕਰਨਾ ਤਾਂ ਅੱਗੇ ਖੁਸ਼ੀ ਵੀ ਮਿਲੇਗੀ। ਹਾਂ, ਯਾ ਇਨਸਾਨ 'ਤੇ ਨਾ ਦੁੱਖ ਦੋ ਤਿੰਨ ਤਰੀਕਿਆਂ ਦੀ ਵਜ੍ਹਾ ਤੋਂ ਆਉਂਦੇ ਨੇ, ਸੁੱਖ ਜਾਂ ਦੁੱਖ। ਇਨਸਾਨ 'ਤੇ ਜਿਹੜਾ ਦੁੱਖ ਆਉਂਦਾ ਨਾ, ਜਾਂ ਪਰੇਸ਼ਾਨੀ ਆਉਂਦੀ, ਗਮ ਆਉਂਦਾ, ਉਹਦੇ ਦੋ ਮੇਨ ਕਾਰਨ ਹੁੰਦੇ ਨੇ। ਇੱਕ ਕਾਰਨ ਇਹ ਵੇ ਕਿ ਉਹਦੇ ਹੱਥਾਂ ਦੇ ਕਰਮ ਹੁੰਦੇ ਨੇ, ਹੱਥਾਂ ਦੇ ਕਰਮ ਹੁੰਦੇ ਨੇ। ਦੂਸਰਾ ਇਹ ਹੁੰਦਾ ਕਿ ਰੱਬ ਨੇ ਉਹਨੂੰ ਅਜ਼ਮਾਉਣਾ ਹੁੰਦਾ, ਇੱਕ ਨੇਕ ਬੰਦਾ ਰੱਬ ਦਾ ਹੁੰਦਾ, ਰੱਬ ਨੇ ਉਹਨੂੰ ਅਜ਼ਮਾਉਣਾ ਹੁੰਦਾ ਕਿ ਇਹ ਮੇਰੀ ਅਜ਼ਮਾਇਸ਼ ਦੇ ਵਿੱਚ ਕਿੰਨਾ ਕੁ ਖਰਾ, ਇਹਦੇ ਮੇਰਾ ਤੇ ਕਿੰਨਾ ਕੁ ਯਕੀਨ ਹੈ, ਭਰੋਸਾ ਇਮਾਨ ਹੈ ਤੇ ਈਮਾਨ ਹੈ। ਅਕਸਰ ਲੋਕ ਜ਼ਬਾਨੀ ਕਲਾਮੀ ਬੜੇ ਦਾਅਵੇ ਕਰਦੇ ਨੇ ਕਿ ਯਾਰ ਸਾਡਾ ਰੱਬ 'ਤੇ ਬੜਾ ਯਕੀਨ ਹੈ, ਰੱਬ 'ਤੇ ਬੜਾ ਭਰੋਸਾ, ਲੇਕਿਨ ਮਾਰ ਉੱਥੇ ਖਾ ਜਾਂਦੇ ਨੇ ਜਦੋਂ ਉਹਨਾਂ 'ਤੇ ਕੋਈ ਦੁੱਖ ਆਉਂਦਾ। ਕਹਿ ਦਿੰਦੇ ਜੀ ਸਾਡੇ ਰੱਬ ਨੇ ਸਾਨੂੰ ਜ਼ਲੀਲ ਕਰਤਾ, ਯਾਨੀ ਕਿ ਇਹ ਦੁੱਖ ਕਿਸੇ ਹੋਰ 'ਤੇ ਭੇਜ ਦਿੰਦਾ, ਸਾਡੇ 'ਤੇ ਹੀ ਕਿਉਂ ਆਇਆ। ਤੁਸੀਂ ਇਸ ਕਥਾ ਦੇ ਬਾਰੇ ਕੁਛ ਕਹੋ। ਮੈਂ ਇਸ ਕਥਾ ਬਾਰੇ ਇਹ ਕਹਾਂਗਾ ਕਿ ਜਿਹੜਾ ਨਾ ਦੁਨੀਆਂ ਦੀਆਂ ਖੁਸ਼ੀ ਜਾਂ ਗਮ ਜਾਂ ਪਰੇਸ਼ਾਨੀ, ਇਹਦੀ ਹਕੀਕਤ ਰੱਬ ਅੱਗੇ ਕੁਛ ਵੀ ਨਹੀਂ। ਜਿਸ ਤਰ੍ਹਾਂ ਕਿ ਤੁਸੀਂ ਇੱਕ ਕੁਰਾਨ ਪਾਕ ਦੀ ਆਇਤ ਹੈ ਨਾ ਕਿ ਅਗਰ ਇਸ ਦੁਨੀਆਂ ਦੀ ਹਕੀਕਤ ਇੱਕ ਮੱਖੀ ਦੇ ਸਿਰ ਜਿੰਨੀ ਜਾਂ ਉਹਦੇ ਪਰ ਜਿੰਨੀ ਵੀ ਹੁੰਦੀ ਨਾ, ਅਤੇ ਜਿਹੜੇ ਰੱਬ ਨੂੰ ਨਹੀਂ ਮੰਨਦੇ ਉਹਨਾਂ ਨੂੰ ਕੁਛ ਨਾ ਰੱਬ ਦਿੰਦਾ, ਲੇਕਿਨ ਰੱਬ ਉਹਨਾਂ ਨੂੰ ਬਹੁਤ ਜ਼ਿਆਦਾ ਦਿੰਦਾ, ਅਤੇ ਉਹ ਸਮੇਂ ਤਾਂ ਕਿ ਉਹ ਉਹਨਾਂ ਨੂੰ ਇਸ ਤਰੀਕੇ ਨਾਲ ਅਜ਼ਮਾਇਆ ਜਾਵੇ ਕਿ ਵੀ ਇਹ ਜਿਹੜੀ ਦੌਲਤ ਜਾਂ ਦੁਨੀਆਦਾਰੀ ਹੈ ਨਾ, ਇਹਦਾ ਮਤਲਬ ਕਿ ਉਹਨੂੰ ਦੇ ਕੇ ਅਜ਼ਮਾਇਸ਼ ਉਹਦੀ ਕੀਤੀ ਜਾਂਦੀ ਹੈ। ਬਾਬਰ ਦੀ ਕਥਾ ਦੇ ਵਿੱਚ ਬਾਬਰ ਦਾ ਜ਼ਿਕਰ ਕੀਤਾ ਕਿ ਉਹਦੇ ਮੁਲਾਜ਼ਮ ਨੇ ਉਹਨੂੰ 3 ਵਾਰੀ ਯਾਨੀ ਕਿ ਕੋਈ ਫਲ ਤੋੜ ਕੇ ਦਿੱਤਾ, ਆਪ ਹੀ ਖਾ ਗਿਆ ਸਾਰਾ। ਹਾਂਜੀ, ਕੀ ਕਾਹਤੋਂ ਕਿ ਉਹਨੇ ਆਖਿਆ ਕਿ ਮੈਨੂੰ ਤੇਰੇ ਹੱਥੋਂ ਕਦੀ ਕੌੜਾ ਫਲ ਨਹੀਂ ਮਿਲਿਆ, ਸਹੀ, ਤੇ ਮੈਂ ਅੱਜ ਕਿਉਂ ਤੁਹਾਨੂੰ ਕੌੜਾ ਫਲ ਖਵਾਵਾਂ, ਯਾਨੀ ਕਿ ਉਹ ਉਹਦਾ ਸ਼ੁਕਰ ਗੁਜ਼ਾਰ ਹੈ। ਹਾਂਜੀ, ਇਸ ਤਰ੍ਹਾਂ ਹੀ ਉਹਨਾਂ ਨੇ ਬਾਬਾ ਫਰੀਦ ਜੀ ਦੀ ਇੱਕ ਕਥਾ ਜਿਹੜੀ ਨਾ, ਉਹਦੇ ਵਿੱਚ ਇੱਕ ਪਾਠ ਪਾਠ ਇੱਕ ਆਇਆ, ਉਸ ਤਰ੍ਹਾਂ ਹੀ ਇੱਕ ਹਜ਼ਰਤ ਉਮਰੇ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਦਾ ਇੱਕ ਵਾਕਿਆ ਹੈ ਕਿ ਦਰਿਆਏ ਨੀਲ ਜਿਹੜਾ ਸੁੱਕ ਜਾਂਦਾ ਸੀ ਕੁਛ ਅਰਸੇ ਬਾਅਦ, ਅਤੇ ਉਹ ਫਿਰ ਲੋਕ ਗਏ ਉਮਰੇ ਫਾਰੂਕ ਕੋਲ ਕੇ, ਜੀ ਉਹ ਦਰਿਆ ਸੁੱਕ ਜਾਂਦਾ ਹੈ ਇਹਨਾਂ ਦਿਨਾਂ ਜਾਣ ਕੇ, ਅਤੇ ਉਹਨਾਂ ਕਿਹਾ ਜੀ ਕੀ ਕਰਦੇ ਜੀ, ਉਹ ਇੱਕ ਔਰਤ ਦੀ ਨਾ ਬਲੀ ਚੜਾਉਂਦੇ ਸੀ ਜਾਂ ਉਹਨੂੰ ਨਾ ਮਤਲਬ ਕਿ ਕਤਲ ਕਰਕੇ ਵੇਚ ਸੁੱਟਦੇ ਸੀ ਅਤੇ ਦਰਿਆ ਭਰ ਜਾਂਦਾ ਸੀ, ਅਤੇ ਫਿਰ ਉਹ ਉਮਰੇ ਫਾਰੂਕ ਰਜ਼ੀ ਅੱਲਾਹ ਤਾਲਾ ਨੇ ਉਹ ਦਰਿਆ ਦੇ ਨਾਂ ਖਤ ਲਿਖਿਆ ਕਿ ਖਤ ਦੇ ਵਿੱਚ ਕੀ ਲਿਖਿਆ ਸੀ ਕਿ ਜੇ ਤੂੰ ਅਗਰ ਅੱਲਾ ਦੀ ਰਜ਼ਾ ਨਾਲ ਚੱਲਣਾ ਤੇ ਫਿਰ ਚੱਲਦਾ ਰਹਿ, ਤੇ ਜੇ ਤੂੰ ਮਤਲਬ ਕਿ ਆਪਣੀ ਮਰਜ਼ੀ ਨਾਲ ਚੱਲਣਾ ਨਾ ਤੇ ਫਿਰ ਨਾ ਚੱਲ, ਫਿਰ ਨਾ ਚੱਲ। ਅੱਛਾ, ਹੁਣ ਗੱਲ ਇਹ ਵੇ ਕਿ ਰੱਬ ਦੀ ਰਜ਼ਾ ਹੈ ਮੇਨ ਬੁਨਿਆਦੀ ਚੀਜ਼ ਜਿਹੜੀ ਆਪਾਂ ਨੇ ਇਸ ਕਥਾ 'ਚ ਸਮਝ ਆਈ
ਕਿ ਰੱਬ ਦੀ ਰਜ਼ਾ ਦੇ ਵਿੱਚ ਖੁਸ਼ ਰਹੋ, ਖੁਸ਼ ਰਹਿਣਾ ਚਾਹੀਦਾ, ਰਾਜ਼ੀ ਚਾਹੇ ਉਹ ਰਹਿਣਾ। ਦੁੱਖ ਆਇਆ ਚਾਹੇ ਉਹ ਸੁੱਖ ਆਇਆ, ਹਾਂਜੀ, ਤੇ ਉਹ ਆਪਣੇ ਬੰਦਿਆਂ ਨੂੰ ਦੁੱਖ ਵੀ ਦਿੰਦਾ ਸੁੱਖ ਵੀ ਦਿੰਦਾ, ਉਹ ਹਰ ਚੀਜ਼ ਦਾ ਮਤਲਬ ਕਿ ਕਾਦਰ ਕਦੀਰ ਹੈ, ਤੇ ਉਹ ਦੁੱਖ ਸੁੱਖ ਦੇ ਕੇ ਬੰਦੇ ਦੀ ਸਿਰਫ ਅਜ਼ਮਾਇਸ਼ ਹੈ। ਹਾਂ ਇਹ ਨਹੀਂ ਕਿ ਵੀ ਜੇ ਦੁੱਖ ਆਇਆ ਤੇ ਅਸੀਂ ਖੁਸ਼ ਬੜੇ ਪਰੇਸ਼ਾਨ ਹੋ ਗਏ ਆ ਤੇ ਉਹ ਰੱਬ ਦੇ ਇਨਕਾਰੀ ਹੋਣ ਲੱਗ ਪਈਏ, ਤੇ ਜੇ ਸੁੱਖ ਆ ਗਿਆ ਤੇ ਬੜੇ ਖੁਸ਼ ਆ। ਅਕਸਰ ਬੰਦਾ ਨਾ ਸੁੱਖ ਦੇ ਵਿੱਚ, ਮੈਂ ਕਹਿੰਦਾ ਕਿ ਰੱਬ ਨੂੰ ਭੁੱਲਦਾ, ਸੁੱਖ ਦੇ ਵਿੱਚ ਭੁੱਲ ਜਾਂਦਾ ਰੱਬ ਨੂੰ। ਹਾਂਜੀ, ਹਾਲਾਂਕਿ ਰੱਬ ਨੇ ਇੰਝ ਨਹੀਂ ਗਿਆ, ਰੱਬ ਨੇ ਇੰਝ ਨੇ ਕਿਹਾ ਕਿ ਜਦੋਂ ਇਹਨੂੰ ਮੈਂ ਸੁੱਖ ਦੇਣਾ ਨਾ ਤੇ ਇਹ ਬੜਾ ਖੁਸ਼ ਹੁੰਦਾ ਤੇ ਬੜਾ ਕਹਿੰਦਾ ਕਿ ਮੇਰੇ ਰੱਬ ਦਾ ਮੇਰੇ ਤੇ ਬੜਾ ਕਰਮ ਹੈ, ਕਰਮ ਹੋਇਆ, ਤੇ ਜਦੋਂ ਇਹਨੂੰ ਦੁੱਖ ਦੇਣਾ ਤੇ ਇਹ ਪਰੇਸ਼ਾਨ ਹੋ ਜਾਂਦਾ ਤੇ ਇਹ ਕਹਿੰਦਾ ਰੱਬ ਮੇਰੇ ਰੱਬ ਨੇ ਮੈਨੂੰ ਛੱਡਤਾ, ਹਾਲਾਂਕਿ ਐਸਾ ਨਹੀਂ। ਹਾਂ ਹਾਲਾਂਕਿ ਉਹ ਇਹ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜਾ ਦੁੱਖ ਆਇਆ ਇਨਸਾਨ ਤੇ, ਹਾਂਜੀ, ਉਹ ਕਿੱਥੋਂ ਆਇਆ? ਹਾਂਜੀ, ਉਹ ਰੱਬ ਵੱਲੋਂ ਆਇਆ, ਰੱਬ ਵੱਲੋਂ ਆਇਆ, ਤੇ ਉਹ ਮਤਲਬ ਕਿ ਉਹ ਇਹਨਾਂ ਮਤਲਬ ਕਿ ਫਿਰ ਇਹ ਜਾਈਆ ਵਿਆਪਕ ਨਹੀਂ ਗੇ, ਯਾਨੀ ਕਿ ਹਮੇਸ਼ਾ ਵਾਸਤੇ ਦੁੱਖ ਤੇ ਸੁੱਖ ਨਹੀਂ ਹੁੰਦਾ, ਦੁੱਖ ਸੁੱਖ ਨਹੀਂ ਹੈਗਾ। ਇਨਸਾਨ ਕਹਿੰਦੇ ਨੇ ਕਿ ਬੰਦਿਆਂ ਦੇ ਜਿਹੜੇ ਦਿਲ ਹੈ ਨਾ ਉਹ ਰੱਬ ਦੀਆਂ ਉਂਗਲਾਂ 'ਚ, ਤੇ ਰੱਬ ਫੇਰਦਾ ਇਨਸਾਨਾਂ ਦੇ ਦਿਲ ਫੇਰਦਾ ਤੇ ਦਿਨ ਵੀ ਫੇਰਦਾ, ਦਿਨ ਵੀ ਫੇਰਦਾ, ਦਿਲ ਵੀ ਫੇਰਦਾ, ਦਿਨ ਵੀ ਫੇਰਦਾ। ਯਾਨੀ ਕਿ ਤੁਸੀਂ ਵੇਖਦੇ ਹੋ ਕਿ ਇੱਕ ਬੰਦਾ, ਤੁਹਾਨੂੰ ਅਕਸਰ ਲੱਗਦਾ ਯਾਰ ਇਹ ਬੰਦਾ ਨਹੀਂ ਉੱਠ ਸਕਦਾ ਹੁਣ, ਇਹ ਬੰਦਾ ਹੁਣ ਮਤਲਬ ਕਿ ਇਹਦੇ 'ਤੇ ਇੰਨਾ ਕਰਜ਼ਾ, ਇਹਦੇ 'ਤੇ ਇੰਨਾ ਯਾਨੀ ਕਿ ਰੱਬ ਵੱਲੋਂ ਉਹ ਆਈ ਅਜ਼ਮਾਇਸ਼ ਕਿ ਇਹ ਉੱਠ ਨਹੀਂ ਸਕਦਾ। ਤੁਸੀਂ ਦੇਖਦੇ ਹੋ ਠੀਕ 3-4 ਸਾਲਾਂ 5 ਸਾਲਾਂ ਤੋਂ ਬਾਅਦ ਰੱਬ ਉਹਨੂੰ ਚੱਕ ਕੇ ਉਹਦੇ ਕਿੱਥੇ ਤੱਕ ਉਹਨੂੰ ਪਹੁੰਚਾਉਂਦਾ। ਹਾਂਜੀ, ਮੈਂ ਤੁਹਾਨੂੰ ਇੱਕ ਮਿਸਾਲ ਦੇਣਾ, ਸਾਰੀ ਦੁਨੀਆ ਨੇ ਉਹ ਵੇਖਿਆ ਹੋਣਾ ਕਿ ਉਹ ਅੰਗਰੇਜ਼ ਬੇਅਰ ਗ੍ਰਿਲਜ਼ ਜਿਹੜਾ ਡਿਸਕਵਰੀ ਚੈਨਲ 'ਤੇ ਆਉਂਦਾ, ਕਿ ਉਹਨੇ ਇੱਕ ਜਹਾਜ਼ ਤੋਂ ਛਾਲ ਮਾਰੀ ਸੀ ਅਤੇ ਉਹਦਾ ਪੈਰਾਸ਼ੂਟ ਨਹੀਂ ਖੁੱਲਿਆ ਸੀ, ਉਹਦੀ 3 ਜਗ੍ਹਾ ਤੋਂ ਰੀੜ੍ਹ ਦੀ ਹੱਡੀ ਟੁੱਟ ਗਈ। ਅੱਛਾ, ਤੇ ਉਹਦੇ ਕੋਲ ਉਹ ਬੈੱਡ ਤੇ ਰਿਹਾ ਸੀ ਤੇ ਉਹ ਕਹਿੰਦਾ ਸੀ ਉਹ ਸਿਰਫ ਸਿਰ ਹਿਲਾ ਸਕਦਾ ਸੀ, ਉਹਨੇ ਆਪਣੀ ਸਟੋਰੀ, ਉਹ ਜਿਹੜਾ ਡਿਸਕਵਰੀ ਚੈਨਲ ਤੇ ਡਿਸਕਵਰੀ ਚੈਨਲ ਤੇ ਆਂਦਾ, ਉਹ ਫੌਜੀ ਸੀ ਤੇ ਉਹ ਮਸ਼ਕਾਂ ਕਰਦਿਆਂ ਡਿੱਗਿਆ ਸੀ, ਤੇ ਉਹ ਵੇਖ ਲਓ ਉਹਨੂੰ ਹੁਣ ਫਿਰ ਰੱਬ ਨੇ ਕੈਸੀ ਹਿੰਮਤ ਦਿੱਤੀ, ਰੱਬ ਨੇ ਉਹਨੂੰ ਉਠਾਇਆ, ਵੀ ਡਾਕਟਰ ਨੇ ਵੀ ਕਿਹਾ ਸੀ ਇਹ ਨਹੀਂ ਉੱਠ ਸਕਦਾ, ਲੇਕਿਨ ਉਹ ਉੱਠਿਆ ਤੇ ਇਸ ਟਾਈਮ ਉਹ ਦੁਨੀਆ ਨੇ, ਤੁਸੀਂ ਵੇਖੋਗੇ ਵੀਡੀਓਜ਼ ਦੇ ਵਿੱਚ ਕਿਵੇਂ ਛਲਾਂਗਾ ਮਾਰਦਾ। ਇੱਕ ਚੀਜ਼ ਹੈ ਕਿ ਇਨਸਾਨ ਉਦੋਂ ਹੀ ਹਾਰਦਾ ਜਦੋਂ ਉਹ ਆਪਣੇ ਆਪ ਨੂੰ ਹਾਰ ਮੰਨ ਲੈਂਦਾ, ਹਾਰ ਮੰਨ ਲੈਂਦਾ, ਵਰਨਾ ਇਨਸਾਨ ਦੇ ਅੰਦਰ ਰੱਬ ਨੇ ਐਸੀ ਤਾਕਤ, ਐਸੀ ਕਾਬਲੀਅਤ ਰੱਖੀ ਹੈ ਕਿ ਉਹ ਕਿਸੇ ਵੀ ਸਰਕਮਸਟਾਂਸ ਦਾ ਮੁਕਾਬਲਾ ਕਰ ਸਕਦਾ। ਹਾਂਜੀ, ਮਿਲਣਿਆ ਦੋਸਤ, ਬਸ ਮਿਲਣਿਆ ਦੋਸਤ, ਨਵੀਂ ਵੀਡੀਓ 'ਚ ਆਪਣਾ ਖਿਆਲ ਰੱਖਿਆ ਜੇ, ਮੇਰੇ ਭਾਈ ਹੁਣ ਲਗਾਤਾਰ ਆਪਣੇ ਨਾਲ ਵੀਡੀਓ ਜਾਣ ਕਰਨਗੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਅੱਲਾਹ ਨਿਗੇ।